सत श्री अकाल, तुसी वेख रहे हो पंजाब मेल यूएसए टीवी। पंजाब चर्चा दे विच स्वागत, मैं हाँ संजीव यश खन्ना। यूनाइटेड नेशन सिक्योरिटी काउंसिल दे विच अमेरिका ने अपनी वीटो पावर का इस्तेमाल करके एक गल जाहिर कर दिती है कि इजराइल, हमास, फिलिस्तीन इन्हां नूं शांति दे उत्ते काम करना चाहिए, सीज फायर होनी चाहिए है, क्योंकि 18,000 के करीब लोगों की जान जा चुकी है। इस करके ह्यूमैनिटी ग्राउंड के उत्ते, ह्यूमन राइट्स के ग्राउंड के उत्ते ये हुण लड़ाई स्टॉप करनी चाहिए है और टेबल ते बह के टू नेशन थ्यूरी के उत्ते गल करनी चाहिए है। और इंडिया भी टू नेशन थ्यूरी के उत्ते ही गल करता है कि फिलिस्तीन अपना इलाका लै लवे, इजराइल अपना इलाका लै लवे ते अपने अपने घर सुखी रहन, शांति नाल रहन, ये लड़ाइया झगड़े बंद करो, क्योंकि इस वक्त दुनिया के मानवता, मनुखता इन्निया ज़्यादा लड़ाइया लड़ चुकी है। फर्स्ट वर्ल्ड वॉर, सैकेंड वर्ल्ड वॉर, पता नहीं किन्निया लड़ाइयाँ लड़ चुकी है। सो हुण मनुखता नूं साह लेना चाहिए, शांति नाल काम करना चाहिए और सारी दुनिया की भलाई वास्ते काम करने चाहिए ने, क्योंकि शांति दे विच ही तरक्की हो सकती है। कनेडा ने वीज़ा रोक दिता है, मतलब उहदे उत्ते संकेत दे दिते ने कि स्टूडेंट का वीज़ा शायद या घटाया जाए या रोकया जाए। इस करके भारत दे और पंजाब दे स्टूडेंट्स इस गल दे वास्ते मजबूर हो रहे हैं कि दूसरे देशों का रुख करन। सो एक की सारा घटनाक्रम बीतेगा ये बारे ते आने वाला वक्त दसेगा, क्योंकि कुछ एक मामले इदा देने जे कनेडा ते भारत की गल करिए, कनेडा दे नाल अमेरिका की गल करिए, जिस तरह निजर हत्याकांड है गुरपतवंत पन्नू उन्होंने उत्ते घटनाक्रम की गल करिए, ये मामले भी हजे नजिठने बाकी ने, सुलझाने बाकी ने, ताकि ये सुलझ जाण, ताकि सब कुछ सही हो जाए। हुण आउने आ अपने भारत के मसलों के उत्ते, पंजाब के मसलों के उत्ते। मेरे नाल स्टूडियोज़ दे विच मौजूद ने सीनियर जर्नलिस्ट गुरमीत पलाही जी। पलाही साहब, वेलकम टू पंजाब चर्चा। मेहरबानी, शुक्रिया जी। पांच सीटां दीआं इलैक्शनस तो बाद हुण मोदी साहब ने कहा भी सी कि भाई जदों भी तुसी शरद ऋतु दे सैशन विच आओ, विंटर सैशन दे विच आओ पार्लीमेंट दे विच, तां विरोधी धिर अपने मन दे विच कोई कड़वाहट लैके ना आण। पर कड़वाहट लैके आए और सैशन नहीं चलिया, सैशन पोस्टपोन करना पिया। तो मोदी साहब हुण कह रहे ने कि इलैक्शन जितने तो पहला लोगों के दिल जितो। सो टीम इंडिया भी अपनी तैयारी करती पई है, टीम एनडीए भी तैयारी करती पई है। एक तो शरद रुत का जो सैशन है वह नहीं चलन दिता गया, और दूजा ये लोगों के दिल जितने की गल हो रही है। ये तमाम किदा तैयारियां देखते हो, टीम इंडिया, टीम एनडीए? पलाही साहब, 2024 दीआं इलैक्शन पेंडिंग ने। देखो, गल ये आ कि लगातार देश भारत नूं एक इहो जिहियां चुनौतियां दा सामना करना पै रहा जिहड़ियां शायद किसी लोकतंत्री देश दे डेमोक्रेटिक सैटअप दे लई बहुतियां सुखामियां नहीं। नित दिहाड़े कोई ना कोई चोण जिहड़ी है वह हो रही आ, और आपोजिशन ते हाकम धिर जिहड़ी आ वह आपस विच आमो सामने। ਭਾਵੇਂ ਕਈ ਹਾਲਤਾਂ ਵਿੱਚ ਦੇਖਿਆ ਇਹ ਜਾ ਰਿਹਾ ਕਿ ਵਿਰੋਧੀ ਧਿਰ ਜਿਹੜੀ ਹੈ ਉਹ ਕੋਈ ਬਹੁਤਾ ਟੱਕਰ ਦੇਣ ਦੇ ਕਾਬਲ ਨਹੀਂ ਬਣ ਸਕੀ, ਉਹਨਾਂ ਦੀ ਆਪਸ ਵਿੱਚ ਤਫਰਕਾਤ ਨੇ। ਪਰ ਪਿੱਛੇ ਜਿਹੇ ਜਦੋਂ ਇੰਡੀਆ ਨਾਂ ਦੀ ਇੱਕ ਗਰੁੱਪ ਬਣਿਆ ਹੈ, ਉਹਨਾਂ ਵੱਲੋਂ ਇਹ ਯਤਨ ਹੋ ਰਿਹਾ ਕਿ ਮੋਦੀ ਸਾਹਿਬ ਦਾ ਜਿਹੜਾ ਇੱਕ ਅਕਸ਼ ਬਣਿਆ ਹੋਇਆ ਹੈ, ਚਾਹੇ ਚੰਗਾ ਹੈ ਚਾਹੇ ਮੰਦਾ ਹੈ ਜਾਂ ਕਿਸ ਕਿਸਮ ਦਾ ਵੀ ਹੈ, ਜਾਂ ਜਿਸ ਢੰਗ ਦੇ ਨਾਲ ਵੀ ਹਾਕਮ ਧਿਰ ਵੋਟਰਾਂ ਨੂੰ ਪਛੜਾ ਕੇ ਆਪਣੇ ਹੱਕ ਦੇ ਵਿੱਚ ਕਰ ਰਹੀ ਹੈ, ਉਸ ਨੂੰ ਤੋੜਿਆ ਜਾਏ ਔਰ ਸਹੀ ਮਾਇਨਿਆਂ ਦੇ ਵਿੱਚ ਦੇਸ਼ ਦੇ ਵਿੱਚ ਲੋਕਤੰਤਰੀ ਕਦਰਾਂ ਕੀਮਤਾਂ ਜਿਹੜੀਆਂ ਆ ਉਹ ਸਾਹਮਣੇ ਲਿਆਉਂਦੀਆਂ ਜਾਣ। ਸੋ 2024 ਦੀ ਇਲੈਕਸ਼ਨ ਹੈ, ਇਹਦੇ ਵਿੱਚ ਇੱਕ ਦੂਜੇ ਦੇ ਪ੍ਰਤੀ ਬਹੁਤ ਦਬਾਅ ਜਿਹੜਾ ਦੇਖਣ ਨੂੰ ਮਿਲੇਗਾ। ਇੰਡੀਆ ਗਰੁੱਪ ਨੇ ਆਪਣੇ ਵੱਲੋਂ ਯਤਨ ਕਰਨਾ ਹੈ, ਭਾਜਪਾ ਨੇ ਆਪਣੇ ਵੱਲੋਂ ਯਤਨ ਕਰਨਾ ਹੈ, ਔਰ ਮੋਦੀ ਸਾਹਿਬ ਨੇ ਆਪਣੀ ਸ਼ਖਸੀਅਤ ਉਭਾਰਨ ਲਈ ਔਰ ਮੋਦੀ ਦੀ ਟੀਮ ਨੇ ਮੋਦੀ ਸਾਹਿਬ ਨੂੰ ਹੀ ਸਭ ਕੁਝ ਮੁਮਕਿਨ ਬਣਾਉਣ ਦਾ ਯਤਨ ਕਰਨਾ ਹੈ। ਪਰ ਜਿਵੇਂ ਕਿ ਅਸੀਂ ਪੰਜ ਰਾਜਾਂ ਦੀਆਂ ਚੋਣਾਂ ਜਿਹੜੀਆਂ ਹੋਈਆਂ ਨੇ ਉਹਦੇ ਵਿੱਚ ਕਾਂਗਰਸ ਦੀ ਕਾਰਗੁਜ਼ਾਰੀ ਨੂੰ ਦੇਖੀਏ ਤੇ ਇਵੇਂ ਨਹੀਂ ਲੱਗਦਾ ਕਿ ਮੋਦੀ ਸਾਹਿਬ ਨੂੰ ਸੌਖਿਆਂ ਸਾਹ ਹੋ ਜਾਏਗਾ ਔਰ ਉਹ 2024 ਦੀਆਂ ਚੋਣਾਂ ਜਿਹੜੀਆਂ ਜਿੱਤ ਜਾਣਗੇ। ਭਾਵੇਂ ਕਿ ਸਾਨੂੰ ਲੱਗਦਾ ਹੈ ਕਿ ਮੱਧ ਪ੍ਰਦੇਸ਼ ਦੇ ਵਿੱਚ ਵੋਟਰ ਜਿਹੜੇ ਹੈ ਨੇ ਉਹਨਾਂ ਨੇ ਵੱਧ ਵੋਟਾਂ ਵੀ ਦਿੱਤੀਆਂ ਨੇ ਔਰ ਵੱਧ ਸੀਟਾਂ ਵੀ ਭਾਜਪਾ ਦੇ ਚੋਲੀ ਪਾਈਆਂ ਨੇ। ਪਰ ਦੂਜੇ ਪਾਸੇ
जे होर जिहड़े सूबे ने छत्तीसगढ़ और राजस्थान उहदे विच सिर्फ 2% वोटां दा जिहड़ा फर्क आ देखण नूं मिल रिहा, जबकि मध्य प्रदेश दे विच कुछ फर्क ज़्यादा सी। दो स्टेटां दे विच कांग्रेस नूं भी कुछ थोड़ी साह लैण दा मौका मिलिया। इत्थे एक गल करनी बनती है कि कांग्रेस दीआं गलतियां जिहड़ियां पहलां भी उह करदी रही आ ते हुण भी कीतियां ने, उन्होंने इंडिया ग्रुप के शामिल जोड़े लोग सी उन्होंने ना रल के जतन नहीं किया कि वह मोदी का टाकरा कर, सगो देखो आम आदमी पार्टी ने बखरे तौर पर उसे चोन लड़ी और नोटा जी है वो भी घट वोटा उत्ते लिया, पर जे ये वोटा कट्ठे होके पाई जा शायद उत्ते राजस्थान विच भी और छत्तीसगढ़ दे विच भी ये प्रभाव जिहड़ा है मोदी दा दिसण नूं मिलदा सी उह घट जांदा। तो 2024 दीआं चोणां जिहड़ियां ने इवें नहीं समझ लैणा चाहीदा मोदी साहब नूं कि उह जिते पए ने, इसे करके उह बड़े परेशान होए उह बैठे ने और उह कह रहे ने कि देखो लोकां दी कचहरी विच जा के लोकां दे कम्म कीते जाणे चाहीदे ने, अपोजिशन दे उत्ते लगातार उसके वालों हमले हो रहे ने, वो हमले सब तो वध कांग्रेस दे उत्ते ने क्योंकि वो कांग्रेस नूं ही अपना मुख दुश्मन समझते हैं और कांग्रेस ही उन्हां नूं बराबर की टक्कर देने दे विच कामयाब हो रही है। हालांकि इलाकाई पार्टियां जिहड़ियां ने पछमी बंगाल दे विच जां होर सूबियां दे विच जां बिहार दे विच यूपी विच भी इदां दे हालात ने जिथे कांग्रेस के नाल रल के दूजियां पार्टियां जिहड़ियां ने बड़ी चंगी टक्कर देण दे रौं विच ने, और 2024 दीआं इलैक्शनां जिहड़ियां ने मेरी समझ ये कहिंदी है बावजूद इस गल दे कि मोदी साहब ये समझण कि असीं तां जित्ते पए हाँ, ओवर कॉन्फिडेंस है जिवें इन्हां चोणां दे विच कांग्रेस नूं ओवर कॉन्फिडेंस होया, पर यह ओवर कॉन्फिडेंस जिहड़ा है वह भाजपा नूं महंगा भी पै सकदा जी। और असी जे देखिए तां जे वोटिंग दी गिनती देखिए तां कांग्रेस नूं ज़्यादा वोटां पईआं ने और भारतीय जनता पार्टी नूं घट वोटां पईआं ने, पर अंकड़ियां दा खेल है लोकतंत्र दे विच जो इलैक्शन हुंदियां ने इन अंकड़ियां दे विच बीजेपी जित गई और अपनी सरकार बनाउण दे विच कामयाब होई है। बिल्कुल सही कहिंदे हो, देखो 9 लाख तों वध वोटां जिहड़ियां ने इन्हां सारे 5 राज्यां दे विच भाजपा नालों वध कांग्रेस जिहड़ी है वह लिजा सकी है और ये उन्हां दी ताकत है। पर इस गल दे नाल जिवें तुसीं दस्या कि अंकड़ियां दी खेड है, इह देखो जे इस वेले कई हालतां दे विच सीटां घट लै के जांदियां ने पर वोटां वध मिलदियां ने, इह सही ढंग दे नाल वोटां ना पाउण कारण जां अपोजिशन दीआं जिहड़ियां वोटां ने उन्हां दा वंड होणा इह इस गल दा सिट्टा हो सकदा जी। पलाही साहब गल फिर उत्थे ही आउंदी पई है कि EVM दी बजाए बैलेट पेपर नाल वोटिंग होनी चाहीदी है, क्योंकि अमेरिका वर्गे देश दे विच भी बैलेट पेपर नाल वोटिंग होंदी है, होर भी वड्डे वड्डे मुल्कां दे विच यूरोप दे विच बैलेट पेपर नाल वोटिंग होंदी है, EVM दे नाल किते भी वोटिंग नहीं होंदी क्योंकि कोई भी इलैक्ट्रॉनिक गैजेट है कोई भी मशीन है वह पूरी तरह सुरक्षित नहीं होंदी, वह पूरी तरह नाल मतलब निपुण चीज़ नहीं है जो हैंड्स दे नाल आपां काम करदे आ जो हत्थां दे नाल काम करदे आ जो बैलेट पेपर दे नाल बिल्कुल एक्यूरेसी आ सकती है वह EVM दे नाल नहीं आती है, टेक्निकल माइंड्स दी गल्लां कहिंदे ने, और वड्डे वड्डे मुल्क EVM दा इस्तेमाल नहीं करदे। और फिर तो यह मंग उठती पई है कि 2024 दीआं इलैक्शनस बैलेट पेपर नाल करवाइयां जाण ताकि बिल्कुल पारदर्शी रूप दे विच और बिल्कुल एक्यूरेसी दे नाल रिजल्ट सामने आउण कि जनता दी आवाज़ की है। एक बारी फिर तो यह गल्लां उठदियां पईआं ने, तुहानूं लगदा कि इहदे उत्ते कोई कार्रवाई होएगी पलाही साहब? मसला ये है कि इलेक्शन कमीशन जिहड़ा है वह फेयर नहीं चल रहा। जिस वेले मोदी साहब बड़ी वड्डियां गल्लां अपोजिशन के विरोध के विच करते ने और बड़ी अनपार्लीमेंटरी भाषा वरतते ने उस वेले तो इलेक्शन कमीशन चुप रहिंदा है, पर जिस वेले कांग्रेस का कोई नेता या कांग्रेस के लोग जिहड़े ने इस किस्म की गल करते हैं या अपोजिशन का कोई नेता इस किस्म की गल करते तो उन्होंने नोटिस जारी होंगे। हुण भी इलैक्ट्रॉनिक जिहड़ियां ये भी मशीनां ने इन्हां दे उत्ते बड़ी चर्चा पिछले दिनों दे विच हुई है, कुछ लोगों ने सिद्ध भी करके दस दिता कि असीं तां अमरीका बैठे ही
ਭਾਰਤ ਦੀਆਂ ਜਿਹੜੀਆਂ ਏ ਵੀ ਐਮ ਮਸ਼ੀਨਾਂ ਨੇ ਉਹਨਾਂ ਨੂੰ ਹੈਕ ਕਰ ਸਕਦੇ ਆ, ਉਹਨਾਂ ਨੇ ਕਰਕੇ ਵੀ ਦਿਖਾਇਆ ਉਹਨਾਂ ਨੇ ਜੀ। ਇਸ ਗੱਲ ਦੇ ਬਾਵਜੂਦ ਵੀ ਕਿਉਂਕਿ ਹਾਕਮ ਧਿਰ ਨੂੰ ਇਸ ਗੱਲ ਦਾ ਫਾਇਦਾ ਹੈ, ਉਹਦੇ ਹੱਥ ਦੇ ਵਿੱਚ ਪਾਵਰ ਹੈ, ਉਹ ਢੰਗ ਦੇ ਨਾਲ ਸਰਕਾਰੀ ਮਸ਼ੀਨਰੀ ਨੂੰ ਵੀ ਵਰਤ ਸਕਦੀ ਆ, ਅਫਸਰਾਂ ਨੂੰ ਵੀ ਵਰਤ ਸਕਦੀ ਆ, ਲੋਕਾਂ ਦੇ ਉੱਤੇ ਪ੍ਰਭਾਵ ਵੀ ਪਾ ਸਕਦੀ ਆ, ਸੁਪਰੀਮ ਕੋਰਟ ਦੇ ਫੈਸਲੇ ਬਦਲਣ ਤੱਕ ਵੀ ਉਹ ਆਪਣੇ ਆਪ ਦੇ ਵਿੱਚ ਪ੍ਰਭਾਵਸ਼ੀਲ ਹੋ ਸਕਦੀ ਆ। ਆਈ ਬੀ ਤੇ ਜਿਹੜੀਆਂ ਸੀ ਬੀ ਆਈ ਆ ਉਹਨਾਂ ਨੂੰ ਵੀ ਉਹਨਾਂ ਨੇ ਇਸ ਢੰਗ ਦੇ ਨਾਲ ਆਪਣੇ ਪੱਖ ਵਿੱਚ ਕੀਤਾ ਹੋਇਆ। ਤੋ ਫਿਰ ਇਸ ਹਿਸਾਬ ਦੇ ਨਾਲ ਇਹ ਕਹਿਣਾ ਬਣਦਾ ਵੀ ਇਸ ਕਿਸਮ ਦੀ ਕੋਈ ਗੁੰਜਾਇਸ਼ ਨਹੀਂ ਹੈ ਕਿ ਬੈਲਟ ਪੇਪਰ ਜਿਹੜਾ ਹੈ ਉਹਦੇ ਨਾਲ ਇਹ ਵੋਟਾਂ ਹੋਣਗੀਆਂ। ਉਹ ਤੇ ਮੁੜ ਕੇ ਪਾਈ ਇਹ ਵੀ ਮਸ਼ੀਨਾਂ ਹੀ ਵਰਤੀਆਂ ਜਾਣਗੀਆਂ, ਇਹ ਵੱਖਰੀ ਗੱਲ ਹੈ ਕਿ ਉਹਦੇ ਵਿਰੋਧ ਦੇ ਵਿੱਚ ਇੱਕ ਇਹੋ ਜਿਹੀ ਮੁਹਿੰਮ ਛੱਡ ਜਾਏ ਉਹ ਤੋਂ ਪਹਿਲਾਂ ਕਿ ਇਲੈਕਸ਼ਨ ਕਮਿਸ਼ਨ ਨੂੰ ਉਸ ਗੱਲ ਲਈ ਮਜਬੂਰ ਹੋਣਾ ਪਵੇ, ਇਹ ਇੱਕ ਵੱਖਰੀ ਗੱਲ ਹੈ। ਪਰ ਮੇਰੀ ਸਮਝ ਵਿੱਚ ਹੁਣ ਸਥਿਤੀ ਇਹ ਪਹੁੰਚੀ ਆ ਵੀ 1 ਜਨਵਰੀ ਤਾਈਂ ਵੋਟਾਂ ਬਣਨੀਆਂ ਨੇ, ਜਦੋਂ ਵੋਟਾਂ ਬਣ ਜਾਣੀਆਂ ਤੇ ਬੜੀ ਛੇਤੀ 1-2 ਮਹੀਨਿਆਂ ਦੇ ਵਿੱਚ ਇਲੈਕਸ਼ਨ ਦਾ ਜਿਹੜਾ ਪ੍ਰੋਸੀਜਰ ਹੈ ਪਾਰਲੀਮੈਂਟ ਇਲੈਕਸ਼ਨ ਦਾ ਉਹ ਚਾਲੂ ਹੋ ਜਾਣਾ, ਤੇ ਸਾਡੇ ਕੋਲ ਇਲੈਕਸ਼ਨ ਕਮਿਸ਼ਨ ਨੇ ਇਹ ਕਹਿ ਦੇਣਾ ਕਿ ਸਾਡੇ ਕੋਲ ਸਮਾਂ ਨਹੀਂ ਹੈ ਕਿ ਐਡੇ ਵੱਡੇ ਗਣਤੰਤਰ ਲਈ ਇੰਨਾ ਵੱਡਾ ਸਾਜੋ ਸਮਾਨ ਜਿਹੜਾ ਹੈ ਬੈਲਟ ਪੇਪਰਾਂ ਦਾ ਉਹ ਤਿਆਰ ਕੀਤਾ ਜਾ ਸਕੇ। ਸੋ ਮੇਰੀ ਸਮਝ ਵਿੱਚ ਇਸ ਗੱਲ ਦੀ ਸੰਭਾਵਨਾ ਬੜੀ ਘੱਟ ਹੈ ਜੀ। ਔਰ ਕਿਤੋਂ ਇਹ ਵੀ ਰਿਪੋਰਟਸ ਆਈਆਂ ਵਿੱਚੋਂ ਇਹ ਵੀ ਖਬਰਾਂ ਉੱਠਦੀਆਂ ਪਈਆਂ ਨੇ ਕਿ ਸ਼ਾਇਦ ਇਸ ਵਾਰ ਇਲੈਕਸ਼ਨਸ 1 ਮਹੀਨਾ ਪਹਿਲਾਂ ਜਾਂ 1.5 ਮਹੀਨਾ ਪਹਿਲਾਂ ਕਰਵਾ ਲਈਆਂ ਜਾਣ, ਕਿਉਂਕਿ ਹਾਕਮ ਧਿਰ ਨੂੰ ਇਹ ਲੱਗਦਾ ਹੈ ਕਿ ਇਸ ਵਕਤ ਹਵਾ ਉਹਨਾਂ ਦੇ ਰੁੱਖ ਵਿੱਚ ਹੈ, ਹਵਾ ਉਹਨਾਂ ਦੇ ਪੱਖ ਵਿੱਚ ਹੈ, ਇਸ ਕਰਕੇ ਉਹਨਾਂ ਦਾ ਇੱਕ ਜਾਦੂ ਬਣਿਆ ਹੋਇਆ ਹੈ, ਇੱਕ ਹਵਾ ਬਣੀ ਹੋਈ ਹੈ, ਇਸ ਕਰਕੇ ਸ਼ਾਇਦ ਇਹ ਇਲੈਕਸ਼ਨਸ 1 ਮਹੀਨਾ ਜਾਂ 1.5 ਮਹੀਨਾ ਪ੍ਰੀਪੋਨ ਕਰ ਲਿੱਤੀਆਂ ਜਾਣ, ਪਹਿਲਾਂ ਕਰਵਾ ਲਈਆਂ ਜਾਣ, ਇਹ ਵੀ ਆਵਾਜ਼ ਉੱਠਦੀ ਪਈ ਹੈ। ਸੋ ਆਪਾਂ ਅਗਲੀ ਗੱਲ 'ਤੇ ਆਉਂਦੇ ਹਾਂ ਕਿ 2025 ਤੱਕ ਕਹਿੰਦੇ ਨੇ ਕਿ 5,000 ਅਰਬ ਡਾਲਰ ਦੀ ਇਕੋਨਮੀ ਬਣ ਜਾਏਗੀ। ਇਹ ਸਾਡੇ ਮਾਨਯੋਗ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਦਾ ਕਹਿਣਾ। ਔਰ ਇਹ ਕਿੱਦਾਂ ਕਹਿ ਸਕਦੇ ਨੇ, ਹਜੇ ਤਾਂ ਇਲੈਕਸ਼ਨਸ ਹੋਈਆਂ ਨਹੀਂ, 2024 ਦੇ ਵਿੱਚ ਹਜੇ ਰਿਜ਼ਲਟਸ ਆਏ ਨਹੀਂ, ਇਹ ਇੰਨੇ ਸ਼ਿਓਰ ਨੇ ਕਿ ਸਰਕਾਰ BJP ਹੀ ਬਣਾਏਗੀ ਔਰ 2025 ਦੇ ਵਿੱਚ 5,000 ਅਰਬ ਡਾਲਰ ਦੀ ਭਾਰਤ ਦੀ ਇਕੋਨਮੀ ਬਣ ਜਾਏਗੀ? ਪਲਾਹੀ ਸਾਹਿਬ ਦੇਖੋ, ਗੱਲ ਇਹ ਆ ਵੀ ਪਹਿਲੇ ਨੰਬਰ 'ਤੇ ਵੀ ਭਾਰਤ ਆ ਸਕਦਾ, ਗੱਲਾਂ ਬਾਤਾਂ ਕਰਨ ਲਈ ਬਹੁਤ ਵੱਡੀਆਂ ਹੁੰਦੀਆਂ ਨੇ ਔਰ ਨੇਤਾ ਲੋਕਾਂ ਨੂੰ ਲਾਡੀ ਪੋਤਾ ਦਿਖਾਉਂਦੇ ਨੇ, ਪਰ ਉਹਨਾਂ ਵੱਲੋਂ ਜਿਸ ਢੰਗ ਦੇ ਨਾਲ ਆਪਣੇ ਦੇਸ਼ ਨੂੰ ਵੇਚਣ ਦਾ ਯਤਨ ਹੋ ਰਿਹਾ ਔਰ ਜਿਸ ਢੰਗ ਦੇ ਨਾਲ ਬਾਹਰਲੇ ਲੋਕਾਂ ਨੂੰ ਇੱਥੇ ਲਿਆ ਕੇ ਨਿੱਜੀਕਰਨ ਦੀ ਗੱਲ ਹੋ ਰਹੀ ਹੈ ਸਮੇਤ ਐਜੂਕੇਸ਼ਨ ਦੇ, ਔਰ ਧੰਨ ਕਵੇਰਾਂ ਨੂੰ ਖੁੱਲ੍ਹੀ ਛੁੱਟੀ ਦੇ ਦਿੱਤੀ ਗਈ ਆ ਕਾਰਪੋਰੇਟ ਸੈਕਟਰ ਨੂੰ ਇੱਥੋਂ ਦੀ ਇਕੋਨਮੀ ਨੂੰ ਬਦਲ ਫੁੱਲਣ ਦੇ ਵਿੱਚ ਸਹਾਇਤਾ ਦੇਣ ਲਈ, ਅਤੇ ਸ਼ਾਇਦ ਸੰਭਾਵਨਾ ਇਸ ਗੱਲ ਦੀ ਹੋਵੇ ਵੀ ਤੀਜੇ ਨੰਬਰ ਦੀ ਇਕੋਨਮੀ ਜਿਹੜੀ ਆ ਬਣ ਜਾਏ। ਪਰ ਗੱਲ ਸਵਾਲ ਤੀਜੇ ਨੰਬਰ ਦੀ ਜਾਂ ਪਹਿਲੇ ਨੰਬਰ ਦੀ ਇਕੋਨਮੀ ਬਣਦਾ ਨਹੀਂ ਹੈ, ਗੱਲ ਹੈ ਵੀ ਦੇਸ਼ ਵਿੱਚ ਭੁੱਖੇ ਲੋਕ ਕਿੰਨੇ ਨੇ, ਗੱਲ ਹੈ ਕਿ ਦੇਸ਼ ਵਿੱਚ ਬੇਰੁਜ਼ਗਾਰੀ ਕਿੰਨੀ ਹੈ, ਗੱਲ ਹੈ ਕਿ ਲੋਕ ਰਾਤ ਨੂੰ ਉੱਪਰਲੀ ਛੱਤ ਥੱਲੇ ਆਕਾਸ਼ ਵਿੱਚ ਸੌਂਦੇ ਨੇ ਜਾਂ ਉਹਨਾਂ ਦੇ ਕੋਲ ਮਕਾਨ ਵੀ ਹੈਗੇ ਨੇ। ਸਵਾਲ ਇਹ ਵੀ ਆ ਵੀ ਕਿੰਨੇ ਲੋਕ ਭੁੱਖਮਰੀ ਦਾ ਸ਼ਿਕਾਰ ਨੇ ਔਰ ਕਿੰਨੇ ਬੇਰੁਜ਼ਗਾਰ ਨੇ। ਸੋ ਇਸ ਸਾਰੀ ਕੁਝ ਦੀ ਦਾ ਇਕੋਨਮੀ ਵੱਡੀ ਕਰਕੇ ਸਿਰਫ ਧਰਮ ਦੇ ਨਾਂ ਤੇ ਸਿਆਸਤ ਕਰਕੇ ਸਿਰਫ ਇਸ ਢੰਗ ਦੇ ਨਾਲ ਯਤਨ ਕਰਕੇ ਵੀ ਅਸੀਂ ਲੋਕਾਂ ਨੂੰ ਕੁਚਲਾ ਲੈਣਾ, ਇਸ ਕਿਸਮ ਦੇ ਦੰਗਜ਼ੇ ਮਾਰਨੇ ਕੋਈ ਭਾਰਤੀ ਹਾਕਮਾਂ ਦੇ ਲਈ ਚੰਗੇ ਨਹੀਂ ਹਨ। ਅਕਸਰ ਨੂੰ ਲੋਕਾਂ ਦੇ ਦਰਬਾਰ ਵਿੱਚ ਜਦੋਂ ਇਹਨਾਂ ਸਾਰੇ ਗੱਲਾਂ ਦਾ ਨਿਪਟਾਰਾ ਹੋਣਾ ਤੇ ਇਹਨਾਂ ਗੱਲਾਂ ਦੇ ਜਵਾਬ ਦੇਣੇ ਉਹਨਾਂ ਨੂੰ ਮੁਸ਼ਕਲ ਹੋ ਜਾਣਗੇ। ਦੇਖੋ, ਇੱਕ ਪਾਸੇ 77-78 ਅਰਬਪਤੀ ਖਰਬਪਤੀ ਭਾਰਤ ਦੇ ਵਿੱਚ ਕੋਰੋਨਾ ਕਾਲ ਤੋਂ ਪਹਿਲਾਂ ਹੋਇਆ ਕਰਦੇ ਸੀ, ਹੁਣ ਉਹਨਾਂ ਦੀ 125,000 ਤੋਂ ਵੀ ਵੱਧ ਪਹੁੰਚ ਚੁੱਕੀ ਹੈ ਜਿਹੜੇ ਵੱਡੇ ਧਨ ਕਵੇਰ ਨੇ। ਦੂਸਰੇ ਜਿਹੜੇ ਅਮੀਰ ਲੋਕ ਨੇ ਉਹਨਾਂ ਦੀ ਗਿਣਤੀ ਤਾਂ ਹੈ ਹੀ ਬਹੁਤ ਵੱਡੀ, ਉਹਨਾਂ 125,000 ਲੋਕਾਂ ਦੇ ਕੋਲ 50% ਤੋਂ ਵੱਧ ਦੇਸ਼ ਦਾ ਜੋ ਜਾਇਦਾਦ ਹੈ, ਜੋ ਆਮਦਨ ਹੈ, ਉਹ ਉਹਨਾਂ ਦੇ ਕੋਲ ਆ। ਬਾਕੀ ਸਧਾਰਨ ਆਦਮੀ ਜਿਹੜੇ ਨੇ ਜਿਹਨਾਂ ਦੀ ਗਿਣਤੀ 99% ਹੈ, ਉਹਨਾਂ ਦੇ ਕੋਲ ਬਹੁਤ ਘੱਟ ਧਨ ਜਾਇਦਾਦ ਉਹਨਾਂ ਦੀ ਆਮਦਨ ਹੈ। ਸੋ ਇੱਦਾਂ ਦੀ ਹਾਲਾਤ ਦੇ ਵਿੱਚ ਜਦ ਭਾਰਤ ਗਰੀਬ ਮੁਲਕਾਂ ਦੇ ਵਿੱਚ ਸ਼ਾਮਿਲ ਹੋਇਆ ਆ,
125 ਦੇਸ਼ਾਂ ਦੇ ਵਿੱਚੋਂ 111ਵਾਂ ਦੇਸ਼ ਜਿਹੜਾ ਹੈ ਗਰੀਬੀ ਦੇ ਮਾਮਲੇ ਤੇ ਭਾਰਤ ਦਾ ਹੈ। ਤੋਂ ਇੱਡੀ ਵੱਡੀ ਇਕਨੋਮੀ ਦੀਆਂ ਗੱਲਾਂ ਕਰਕੇ ਲੋਕਾਂ ਨੂੰ ਮਤਲਬ ਫੁਸਲਾ ਲੈਣਾ ਔਰ ਲੋਕਾਂ ਦੀਆਂ ਗੱਲਾਂ ਦੇ ਗਲਾਦੜ ਬਣਾ ਕੇ ਲੋਕਾਂ ਨੂੰ ਮੈਂ ਸਮਝਦਾ ਬੇਵਕੂਫ ਬਣਾ ਲੈਣਾ, ਇਹ ਭਾਰਤੀ ਹਾਕਮਾਂ ਦੇ ਪੱਲੇ ਹੈ। ਅੱਜ ਤੋਂ ਹੀ ਨਹੀਂ, ਕਾਂਗਰਸ ਵੇਲੇ ਵੀ ਹਾਕਮ ਜਿਹੜੇ ਨੇ, ਕਦੇ ਬੈਂਕਾਂ ਦਾ ਨੈਸ਼ਨਲਾਈਜ਼ ਕਰ ਲਓ, ਕਦੇ ਇਕੋਨਮੀ ਖੁੱਲੀ ਕਰ ਦਿਓ, ਪਤਾ ਨਹੀਂ ਹੋਰ ਕਿਸ ਕਿਸਮ ਦੀਆਂ ਗੱਲਾਂ ਦੇ ਨਾਲ ਭਾਰਤੀ ਲੋਕਾਂ ਨੂੰ ਪਰੇਸ਼ਾਨ ਵੀ ਕਰਦੇ ਰਹੇ ਨੇ ਔਰ ਉਹਨਾਂ ਦੀ ਦੁਰਵਰਤੋਂ ਵੀ ਕਰਦੇ ਰਹੇ ਨੇ ਔਰ ਉਹਨਾਂ ਨੂੰ ਸਿਰਫ ਇੱਕ ਵੋਟਰ ਬਣਾ ਕੇ, ਨਾਗਰਿਕ ਨਹੀਂ ਬਣਾਇਆ, ਇੱਕ ਵੋਟਰ ਬਣਾ ਕੇ ਉਹਨਾਂ ਦਾ ਲਾਹਾ ਲੈਂਦੇ ਰਹੇ ਨੇ। ਜੀ ਭਲਾਈ ਸਾਹਿਬ, ਕਿਉਂਕਿ 5,000 ਅਰਬ ਡਾਲਰ ਦੀ ਇਕੋਨਮੀ ਹੋ ਜਾਏ ਤਾਂ ਉਹਦੇ ਵਿੱਚ ਤੁਹਾਡਾ ਕਿੰਨਾ ਹਿੱਸਾ ਹੈ, ਮੇਰਾ ਕਿੰਨਾ ਹਿੱਸਾ ਹੈ, ਭਾਰਤ ਦੀ ਆਮ ਜਨਤਾ, ਆਮ ਨਾਗਰਿਕਾਂ ਦਾ ਕਿੰਨਾ ਹਿੱਸਾ ਹੈ, ਇਹ ਗੱਲ ਮਾਇਨੇ ਰੱਖਦੀ ਹੈ। ਜੋ ਵੱਡੇ ਵੱਡੇ ਧਨ ਕੁਬੇਰ ਨੇ ਉਹਨਾਂ ਦਾ ਹਿੱਸਾ ਕਿੰਨਾ ਹੈ ਉਹ ਤਾਂ ਵੱਖਰੀ ਗੱਲ ਹੈ, ਆਮ ਲੋਕਾਂ ਦਾ ਕਿੰਨਾ ਹਿੱਸਾ ਹੈ ਉਹ ਗੱਲ ਬਿਲਕੁਲ ਢੁੱਕਵੀਂ ਹੈ। ਔਰ ਤੁਹਾਡਾ ਕਹਿਣਾ ਬਿਲਕੁਲ ਠੀਕ ਹੈ ਕਿ ਕਿੰਨੇ ਲੋਕ ਭੁੱਖੇ ਸੌਂਦੇ ਨੇ, ਕਿੰਨੇ ਲੋਕ ਗਰੀਬੀ ਰੇਖਾ ਤੋਂ ਥੱਲੇ ਨੇ, ਕਿੰਨੇ ਲੋਕ ਅਸਮਾਨ ਦੀ ਛੱਤ ਹੇਠਾਂ ਸੌਂਦੇ ਨੇ ਔਰ ਸਰਦੀਆਂ ਦਾ ਮੌਸਮ, ਕੜਾਕੇ ਦੀ ਸਰਦੀ ਦੇ ਵਿੱਚ ਕਿੱਦਾਂ ਗੁਜ਼ਾਰਾ ਕਰਨਗੇ, ਇਹ ਗੱਲ ਇੰਪੋਰਟੈਂਟ ਹੋ ਜਾਂਦੀ ਹੈ। ਭਲਾਈ ਸਾਹਿਬ, ਆਪਾਂ ਹੁਣ ਪੰਜਾਬ ਦੇ ਮਸਲਿਆਂ 'ਤੇ ਆਉਂਦੇ ਹਾਂ ਔਰ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਇਹ ਕਹਿੰਦੀ ਹੈ ਕਿ ਅਸੀਂ ਹਰੇਕ ਨਾਗਰਿਕ ਦੀ ਲੋੜ ਨੂੰ ਮੁੱਖ ਰੱਖ ਕੇ ਹਰੇਕ ਨਾਗਰਿਕ ਦੀ ਭਲਾਈ ਦੇ ਲਈ ਵਚਨਬੱਧ ਹਾਂ। ਇਸ ਕਰਕੇ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ, ਇਹ ਨਵੀਂ ਸਕੀਮ ਸ਼ੁਰੂ ਹੋ ਰਹੀ ਹੈ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਭਲਾਈ ਸਾਹਿਬ? ਦੇਖੋ, ਭਗਵੰਤ ਮਾਨ ਦੀ ਸਰਕਾਰ ਲੋਕਾਂ ਦੇ ਦੁਆਰ ਜੇ ਸੱਚੀ ਮੁੱਚੀ ਆਵੇ ਤੇ ਖੁਸ਼ੀ ਦੀ ਗੱਲ ਹੋਏਗੀ ਜੀ, ਕਿਉਂਕਿ ਪੰਜਾਬ ਜਿਸ ਕਿਸਮ ਦੇ ਸੰਕਟ ਦੇ ਵਿੱਚੋਂ ਲੰਘ ਰਿਹਾ ਉਹ ਬਹੁਤ ਵੱਡਾ ਹੈ। ਇੱਥੋਂ ਦਾ ਨੌਜਵਾਨ ਨਸ਼ੇ ਨਾਲ ਪੀੜਿਤ ਹੈ, ਲੋਕ ਵੀ ਪੀੜਿਤ ਨੇ, ਬੇਰੁਜ਼ਗਾਰੀ ਦਾ ਅੰਤ ਕੋਈ ਨਹੀਂ, ਖਜ਼ਾਨਾ ਜਿਹੜਾ ਹੈ ਇਹ ਕਹਿੰਦੇ ਨੇ ਭਰਿਆ ਆ, ਫਿਰ ਨਿੱਤ ਦਿਹਾੜੇ ਕਰਜ਼ਾ ਲੈ ਕੇ ਸਾਰਾ ਕੁਛ ਚਲਾਉਂਦੇ ਨੇ ਜੀ। ਇੱਕੋ ਇੱਕ ਗੱਲ ਇਹਨਾਂ ਦੇ ਪੱਲੇ ਹੈ ਕਿ ਵੱਧ ਤੋਂ ਵੱਧ ਟੰਡੋਰਚੀ ਬਣੋ ਔਰ ਆਪਣੇ ਜਿਹੜੇ ਥੋੜੇ ਬਹੁਤੇ ਕੰਮ ਵੀ ਨੇ ਉਹਨਾਂ ਨੂੰ ਵੱਡੇ ਕਰਕੇ ਦਿਖਾਓ। ਦੇਖੋ ਕਿੰਨੇ ਕਰੋੜ ਰੁਪਇਆ ਇਲੈਕਸ਼ਨਾਂ ਦੇ ਵਿੱਚ, ਜਿਹੜੀਆਂ ਕਿ ਬਾਹਰਲੇ ਸੂਬਿਆਂ ਦੀਆਂ ਇਲੈਕਸ਼ਨਾਂ ਨੇ, ਪੰਜਾਬ ਦੀ ਸਰਕਾਰ ਵੱਲੋਂ ਆਪਣੀਆਂ ਜਿਹੜੀਆਂ ਪ੍ਰਾਪਤੀਆਂ, ਸੋ ਕਾਲਡ ਪ੍ਰਾਪਤੀਆਂ ਨੇ, ਉਹਨਾਂ ਦੇ ਮਾਮਲੇ ਤੇ ਦੱਸਿਆ ਜਾ ਰਿਹਾ। ਦੇਖੋ ਆਹ ਪਿੱਛੇ ਜੇ ਮੁਹੱਲਾ ਕਲੀਨਿਕ ਬਣਾਏ ਗਏ ਨੇ, ਮੁਹੱਲਾ ਕਲੀਨਿਕ ਉੱਥੇ ਬਣੇ ਨੇ ਜਿੱਥੇ ਪਹਿਲਾਂ ਪ੍ਰਾਇਮਰੀ ਹੈਲਥ ਸੈਂਟਰ ਸੀ, ਜਾਂ ਮੁਹੱਲਾ ਕਲੀਨਿਕ ਜਿਹਦਾ ਅਰਥ ਹੈ ਕਿ ਮੁਹੱਲਿਆਂ ਦੇ ਵਿੱਚ ਹੋਣਗੇ। ਕਿ ਉਹ ਮੁਹੱਲਿਆਂ ਦੇ ਵਿੱਚ ਹੈਗੇ ਨੇ? ਕਿ ਗਰੀਬ ਲੋਕਾਂ ਨੂੰ ਉਹਨਾਂ ਦਾ ਕੋਈ ਫਾਇਦਾ ਹੁੰਦਾ? ਕਿ ਗਰੀਬ ਲੋਕ ਇਸ ਗੱਲ ਦਾ ਲਾਹਾ ਲੈ ਸਕੇ ਨੇ? ਜਾਂ ਕੀ ਉੱਥੇ ਦਵਾਈਆਂ ਜਾਂ ਇਨਫਰਾਸਟ੍ਰਕਚਰ ਪੂਰਾ ਹੈ? ਕਿ ਉੱਥੇ ਡਾਕਟਰ ਜਾਂ ਦੂਸਰਾ ਅਮਲਾ ਹੈ? ਤੇ ਹੁਣ ਤਾਂ ਇੱਕ ਗੱਲ ਸਾਫ਼ ਹੀ ਹੋ ਗਈ ਕਿ ਕੇਂਦਰ ਸਰਕਾਰ ਨੇ ਮੁਹੱਲਾ ਕਲੀਨਿਕਾਂ ਦੇ ਉੱਤੇ ਸਵਾਲੀਆ ਚਿੰਨ ਲਗਾ ਦਿੱਤਾ ਔਰ ਉਹਨਾਂ ਨੇ ਕਿਹਾ ਕਿ ਅਸੀਂ ਤਾਂ ਪ੍ਰਾਇਮਰੀ ਹੈਲਥ ਸੈਂਟਰਾਂ ਲਈ ਗ੍ਰਾਂਟ ਦਿੰਦੇ ਸੀ, ਜਿਹੜਾ ਨੈਸ਼ਨਲ ਉਹਨਾਂ ਦਾ ਹੈਲਥ ਪ੍ਰੋਗਰਾਮ ਹੈ ਉਹਦੇ ਤਹਿਤ ਅਸੀਂ ਮੁਹੱਲਾ ਕਲੀਨਿਕਾਂ ਨੂੰ ਇੱਕ ਦਵਾਈ ਵੀ ਨਹੀਂ ਦੇਵਾਂਗੇ। ਆਪ ਇਹਦਾ ਇਹ ਹੋਊਗਾ ਕਿ ਮੁਹੱਲਾ ਕਲੀਨਿਕਾਂ ਨੂੰ ਕਿਸ ਆਧਾਰ ਨਾਲ ਚਲਾਇਆ ਜਾਏਗਾ? ਕਿ ਪੰਜਾਬ ਦੀ ਸਰਕਾਰ ਇਸ ਕੰਮ ਲਈ ਵੀ ਵੱਡੇ ਪੈਸੇ ਜਿਹੜੇ ਨੇ ਲੈਗੀ ਔਰ ਰਹਿਣ ਆਪਣੇ ਸਿਰ ਦੇ ਉੱਤੇ ਚੜਾ ਲੈਗੀ? ਆਪਣੇ ਉੱਤੇ ਨਹੀਂ, ਲੋਕਾਂ ਉੱਤੇ ਚੜਾ ਲੈਗੀ। ਤੇ ਹੁਣ ਕਿਉਂਕਿ ਚੋਣਾਂ ਆ ਗਈਆਂ ਨੇ, ਚੋਣਾਂ ਦੇ ਵਿੱਚ ਉਹਨਾਂ ਦੇ ਮੂਹਰੇ ਚੈਲੇਂਜ ਬੜੇ ਵੱਡੇ ਨੇ ਆਮ ਆਦਮੀ ਪਾਰਟੀ ਦੇ ਮੂਹਰੇ। ਜੇ ਉਹਨਾਂ ਦਾ ਕਾਂਗਰਸ ਦੇ ਨਾਲ ਕੋਈ ਆਪਸੀ ਗਾਂਢਾ ਸਾਂਢਾ ਨਹੀਂ ਹੁੰਦਾ ਤੇ ਪੰਜਾਬ ਵਿੱਚ ਹੁਣ ਉਹਨਾਂ ਨੂੰ ਭਾਅ ਪਤਾ ਲੱਗ ਜਾਣਾ ਕਿ ਕਿਸ ਕਿਸਮ ਦਾ ਭਾਅ ਹੈ। ਆਮ ਲੋਕ, ਆਮ ਵੋਟਰ ਕੀ ਸੋਚਦੇ ਨੇ? ਇਸ ਕਰਕੇ ਉਹ ਲੋਕਾਂ ਦੇ ਦੁਆਰ ਵਿੱਚ ਜਾਣ ਦੀ ਗੱਲ ਕਰਦੇ ਨੇ। ਪਿਛਲੇ 2-3 ਮਹੀਨੇ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਜਿਹੜੇ ਨੇ ਉਹ ਗੁਆਂਢੀ ਸੂਬਿਆਂ ਦੇ ਦੁਆਰ ਤੇ ਪਹੁੰਚਦੇ ਰਹੇ ਨੇ। ਸ਼ੁਕਰੀਆ ਜੇ ਉਹ ਪੰਜਾਬ ਦੇ ਦੁਆਰ ਤੇ ਆਉਣਗੇ ਤੇ ਪੰਜਾਬ ਦੀਆਂ ਸਮੱਸਿਆਵਾਂ ਔਰ ਪੰਜਾਬ ਦੇ ਲੋਕਾਂ ਦੀਆਂ ਸਮੱਸਿਆਵਾਂ, ਜਿਹਨਾਂ ਦੇ ਵਿੱਚ ਦੇਖੋ ਨਾ ਹਜ਼ਾਰਾਂ ਮੁਲਾਜ਼ਮ ਜਿਹੜੇ ਨੇ ਉਹ ਸੜਕਾਂ ਤੇ ਨੇ, ਬੇਰੁਜ਼ਗਾਰ ਸੜਕਾਂ ਤੇ ਨੇ, ਮੁਲਾਜ਼ਮ ਆਪਣੀਆਂ ਮੰਗਾਂ ਦੇ ਹੱਕ ਦੇ ਵਿੱਚ ਦਫ਼ਤਰ ਬੰਦ ਕਰਕੇ ਬੈਠੇ ਨੇ, ਪਟਵਾਰੀ ਆਪਣੇ ਕੰਮ ਨਹੀਂ ਕਰ ਰਹੇ। ਇਹ ਸਾਰੀਆਂ ਗੱਲਾਂ ਨੂੰ ਹੱਲ ਕਰਨ ਦੀ ਲੋੜ ਹੈ। ਇਹ ਦੁਆਰ ਦੇ ਉੱਤੇ ਜਾ ਕੇ, ਲੋਕਾਂ ਦੇ ਦੁਆਰ ਦੇ ਉੱਤੇ ਜਾ ਕੇ ਸਿਰਫ ਆਪਣੀਆਂ ਗੱਲਾਂ ਕਰਨ ਦੇ ਨਾਲ ਹੀ ਇਹ ਮਸਲੇ ਹੱਲ ਨਹੀਂ ਹੋਣੇ। ਦੇਖੋ ਸਰਕਾਰ ਨੇ ਕੰਮ ਕਰਨਾ ਹੈ ਮੁਲਾਜ਼ਮਾਂ ਦੇ ਸਿਰ ਤੇ, ਤੇ ਮੁਲਾਜ਼ਮ ਜੇ ਤੁਹਾਡੇ ਨਾਲ ਰੁਸੇ ਹੋਏ, ਆਪਣੇ ਦਫ਼ਤਰ ਬੰਦ ਕਰਕੇ ਬੈਠੇ ਨੇ, ਕਲਮ ਛੋੜ ਹੜਤਾਲ ਕਰਕੇ ਬੈਠੇ ਨੇ,
ਤੇ ਫਿਰ ਤੁਸੀਂ ਦੱਸੋ ਵੀ ਤੁਸੀਂ ਕਿਹਦੇ ਨਾਲ ਦੁਆਰ ਤੇ ਜਾਓਗੇ ਲੋਕਾਂ ਦੇ ਦੁਆਰ ਤੇ ਜਾਣ ਲਈ ਤਾਂ ਤੁਹਾਡੇ ਕੋਲ ਤੁਹਾਡੇ ਮੁਲਾਜ਼ਮ ਹੀ ਨੇ ਜਾਂ ਕਦੇ ਕਦੇ ਤੁਹਾਡੇ MLA ਤੁਰ ਜਾਂਦੇ ਨੇ ਪਰ ਉਹਨਾਂ ਦੇ ਨਾਲ ਨਾਮ ਲਸ਼ਕਰ ਜਿਹੜਾ ਹੈ ਉਹ ਵੀ ਸਰਕਾਰੀ ਅਮਲਾ ਹੁੰਦਾ ਵਰਕਰ ਨਹੀਂ ਹੁੰਦੇ। ਬਿਲਕੁਲ ਮੋਦੀ ਸਾਹਿਬ ਇਹ ਵੀ ਕਹਿ ਰਹੇ ਨੇ ਕਿ ਦਿਲ ਜਿੱਤੋ ਔਰ ਇਲੈਕਸ਼ਨਸ ਤੋਂ ਪਹਿਲਾਂ ਔਰ ਦਿਲ ਜਿੱਤਣ ਵਾਸਤੇ ਸ਼ਾਇਦ ਮਾਨ ਸਰਕਾਰ ਵੀ ਕੋਸ਼ਿਸ਼ ਕਰਦੀ ਪਈ ਹੈ ਔਰ ਤੁਸੀਂ ਇਹ ਬਿਲਕੁਲ ਵਜ਼ਾ ਫਰਮਾਇਆ ਕਿ ਧਰਨੇ ਵੀ ਚੱਲਦੇ ਪਏ ਨੇ ਹੜਤਾਲਾਂ ਵੀ ਚੱਲਦੀਆਂ ਪਈਆਂ ਨੇ ਮੁਆਵਜ਼ੇ ਵਾਸਤੇ ਵੀ ਲੋਕ ਆਪਣੀ ਰੋਜ਼ ਪ੍ਰਦਰਸ਼ਨ ਕਰ ਰਹੇ ਨੇ ਦੋਸ਼ ਵੀ ਲਗਾ ਰਹੇ ਨੇ ਵਿਰੋਧੀ ਧਿਰ ਇਹ ਤਮਾਮ ਗੱਲਾਂ ਚੱਲਦੀਆਂ ਪਈਆਂ ਨੇ ਔਰ ਇਕੋਨਮੀ ਦਾ ਜੋ ਹਾਲ ਹੈ ਖਜ਼ਾਨੇ ਦਾ ਜੋ ਹਾਲ ਹੈ ਉਹ ਤੁਸੀਂ ਬਿਆਨ ਕੀਤਾ ਹੁਣ ਇਸ ਸਾਰੇ ਸੰਦਰਭ ਦੇ ਵਿੱਚ ਇਸ ਸਾਰੇ ਮਾਹੌਲ ਦੇ ਵਿੱਚ ਅਸੀਂ ਲਾਅ ਐਂਡ ਆਰਡਰ ਨੂੰ ਵੀ ਵਿੱਚ ਸ਼ਾਮਿਲ ਕਰ ਲਈਏ ਡਰੱਗਸ ਦੀ ਸਮੱਸਿਆ ਨੂੰ ਵੀ ਵਿੱਚ ਸ਼ਾਮਿਲ ਕਰ ਲਈਏ ਪ੍ਰਵਾਸ ਦੀ ਸਮੱਸਿਆ ਨੂੰ ਵੀ ਵਿੱਚ ਸ਼ਾਮਿਲ ਕਰ ਲਈਏ ਅਨੇਕਾਂ ਸਮੱਸਿਆਵਾਂ ਨੇ ਔਰ ਜਿਸ ਤਰ੍ਹਾਂ ਪਰਫੋਰਮੈਂਸ ਜਾ ਰਹੀ ਹੈ ਆਮ ਆਦਮੀ ਪਾਰਟੀ ਦੀ ਐਕਸਪਰਟਸ ਮੰਨਦੇ ਨੇ ਕਿ ਇਹ ਮੈਚਿਓਰਿਟੀ ਲੈਵਲ ਉਹ ਨਹੀਂ ਹੈ ਜੋ ਚਾਹੀਦਾ ਹੈ ਇਹ ਤਮਾਮ ਗੱਲਾਂ ਜੇ ਅਸੀਂ ਦੇਖੀਏ ਤਾਂ ਪੰਜਾਬ ਦੇ ਵਿੱਚ ਕੌਣ ਪਾਰਟੀ ਕੌਣ ਗਰੁੱਪ ਕੌਣ ਬਿਜ਼ਨਸਮੈਨ ਕੌਣ ਕਾਰਪੋਰੇਟ ਆਪਣਾ ਇਨਵੈਸਟਮੈਂਟ ਕਰੇਗਾ ਕਿ ਜਿੱਥੇ ਪੰਜਾਬ ਦੇ ਵਿੱਚ ਇੰਡਸਟਰੀ ਡਿਵੈਲਪ ਹੋਵੇ ਐਗਰੋ ਬੇਸਡ ਇੰਡਸਟਰੀ ਡਿਵੈਲਪ ਹੋਵੇ ਔਰ ਪੰਜਾਬ ਸਰਕਾਰ ਕਰਜ਼ੇ ਲੈ ਕੇ ਸਰਕਾਰ ਚਲਾ ਰਹੀ ਹੈ ਇਹ ਤੁਹਾਨੂੰ ਨਹੀਂ ਲੱਗਦਾ ਟਾਈਮ ਪਾਸ ਹੋ ਰਿਹਾ ਭਲਾਈ ਸਾਹਿਬ ਇਹ ਗੱਲ ਹੈ ਜੀ ਦੇਖੋ ਜੇ ਇਸ ਮਾਮਲਿਆਂ 'ਤੇ ਕੰਮ ਕਰਨ ਦੀ ਜ਼ਰੂਰਤ ਹੈ ਫਿਰ ਰੈਵੀਨਿਊ ਵਧੇ ਜੇ ਅਸੀਂ ਖਜ਼ਾਨਾ ਖਾਲੀ ਕਰੀ ਜਾਵਾਂਗੇ ਲੋਨ ਲੈ ਕੇ ਕੰਮ ਕਰੀ ਜਾਵਾਂਗੇ ਤਾਂ ਬੜਾ ਸੌਖਾ ਹੈ ਕੋਈ ਔਖਾ ਨਹੀਂ ਹੈ ਪਰ ਉੱਥੇ ਵੀ ਲਿਮਿਟ ਹੈ ਉੱਥੋਂ ਵੀ ਫਿਰ ਜਵਾਬ ਮਿਲ ਜਾਏਗਾ ਜਿਵੇਂ ਪਿਛਲੀ ਕਾਂਗਰਸ ਸਰਕਾਰ ਨੂੰ ਜਵਾਬ ਮਿਲ ਗਿਆ ਸੀ ਵੀ ਭਾਈ ਹੁਣ ਅਸੀਂ ਕਰਜ਼ਾ ਤੁਹਾਨੂੰ ਨਹੀਂ ਦੇ ਸਕਦੇ ਰਿਜ਼ਰਵ ਵੀ ਔਰ ਦੂਜੇ ਸਰਕਾਰ ਨੇ ਵੀ ਇਹ ਗੱਲ ਤੋਂ ਨਾ ਕਰ ਦਿੱਤੀ ਸੀ ਹੁਣ ਵੀ ਸਥਿਤੀਆਂ ਇੱਦਾਂ ਦੀਆਂ ਬਣ ਜਾਣਗੀਆਂ ਐਮਰਜੈਂਸੀ ਵਿੱਤੀ ਐਮਰਜੈਂਸੀ ਪੰਜਾਬ ਦੇ ਵਿੱਚ ਲਾਗੂ ਹੋਣ ਵੱਲ ਨੂੰ ਅੱਗੇ ਅਸੀਂ ਤੁਰ ਰਹੇ ਹਾਂ ਇਸ ਕਿਸਮ ਦਾ ਮਾਹੌਲ ਜਿਹੜਾ ਪੰਜਾਬ ਦੇ ਵਿੱਚ ਬਣ ਰਿਹਾ ਅਤੇ ਕੋਈ ਵੀ ਬਾਹਰਲਾ ਜਿਹੜਾ ਇੰਡਸਟਰੀਅਲਿਸਟ ਹੈ ਉਹ ਇੱਥੇ ਆ ਕੇ ਕੋਈ ਆਪਣਾ ਕਾਰੋਬਾਰ ਖੋਲ੍ਹਣ ਨੂੰ ਤਿਆਰ ਨਹੀਂ ਕਿਉਂਕਿ ਪੰਜਾਬ ਦੇ ਵਿੱਚ ਮਾਹੌਲ ਜਿਹੜਾ ਹੈ ਸਖਾਵਾਂ ਨਹੀਂ ਹੈ ਅਤੇ ਪੰਜਾਬ ਦੇ ਵਿੱਚ ਅਫਸਰਸ਼ਾਹੀ ਹਾਲੇ ਸਰਕਾਰ ਦੇ ਨਾਲ ਆਪਣਾ ਮਨ ਮਿਟਾਵ ਦੇ ਖੇਤਰ ਦੇ ਵਿੱਚ ਹੀ ਤੁਰੀ ਫਿਰਦੀ ਹੈ ਉਹਨਾਂ ਨਾਲ ਮਨ ਮਨਾ ਕੇ ਨਹੀਂ ਤੁਰ ਰਹੀ ਕਿਉਂਕਿ ਕਈ ਹਾਲਤਾਂ ਦੇ ਵਿੱਚ ਇਹੋ ਜਿਹੇ ਫੈਸਲੇ ਮਾਨ ਸਰਕਾਰ ਨੇ ਲਏ ਨੇ ਜਿਹਨਾਂ ਦਾ ਮੁੜ ਕੇ ਫਿਰ ਖਮਿਆਜ਼ਾ ਅਫਸਰ ਨੂੰ ਭੁਗਤਣਾ ਪਿਆ ਪੰਚਾਇਤ ਚੋਣਾਂ ਦੀ ਗੱਲ ਲੈ ਲਓ ਵੀ ਕਿਵੇਂ ਉਹਨਾਂ ਦਾ ਡਾਇਰੈਕਟਰ ਅਤੇ ਸੈਕਟਰੀ ਜਿਹੜਾ ਉਹਨਾਂ ਨੂੰ ਸਸਪੈਂਡ ਕਰਨ ਤੱਕ ਇਹ ਸਰਕਾਰ ਗਈ ਹੈ ਔਰ ਬਹੁਤ ਸਾਰੇ ਹਾਲਤਾਂ ਦੇ ਵਿੱਚ ਫੈਸਲੇ ਨਹੀਂ ਹੋ ਰਹੇ ਦੋ ਜਿਹੜੇ ਵਿੱਤ ਔਰ ਐਜੂਕੇਸ਼ਨ ਦੇ ਸੈਕਟਰੀ ਨੇ ਉਹਨਾਂ ਦਾ ਪਿਛਲੇ ਦਿਨਾਂ ਦੇ ਵਿੱਚ ਹਾਈ ਕੋਰਟ ਦੇ ਵਿੱਚ ਤਨਖਾਹ ਰੋਕ ਦਿੱਤੀ ਗਈ ਕਿਉਂਕਿ ਸਰਕਾਰ ਸਹੀ ਢੰਗ ਦੇ ਨਾਲ ਫੈਸਲੇ ਨਹੀਂ ਲੈਂਦੀ ਔਰ ਪੋਲੀਟੀਕਲ ਜਿਹੜੇ ਫੈਸਲੇ ਲੈਣ ਦੀ ਲੋੜ ਹੁੰਦੀ ਹੈ ਔਰ ਜਿਹੜੇ ਸਿਰਫ ਸੈਕਟਰੀ ਲੈਵਲ ਤੱਕ ਨਹੀਂ ਕੀਤੇ ਜਾਣ ਵਾਲੇ ਹੁੰਦੇ ਉਹਨਾਂ ਦੇ ਵਿੱਚ ਉਹਨਾਂ ਦਾ ਆਪਸ ਵਿਚਲਾ ਤਫਰਕਾਤ ਹੈ ਸੋ ਇਹੋ ਜਿਹੇ ਹਾਲਾਤ ਜਿਹੜੇ ਨੇ ਪੰਜਾਬ ਵਿੱਚ ਬਣੇ ਹੋਏ ਨੇ ਇਹਨਾਂ 'ਤੇ ਇਹਨਾਂ ਨੂੰ ਅਸੀਂ ਸਖਾਵੇਂ ਹਾਲਾਤ ਨਹੀਂ ਕਹਿ ਸਕਦੇ ਇਹਨਾਂ ਨੂੰ ਚੰਗੀ ਗਵਰਨੈਂਸ ਦਾ ਨਾਂ ਨਹੀਂ ਦੇ ਸਕਦੇ ਸਿਰਫ ਅਸੀਂ ਰੌਲਾ ਪਾ ਕੇ ਜਾਂ ਆਪਣੀਆਂ ਗੱਲਾਂ ਜ਼ੋਰ ਸ਼ੋਰ ਦੇ ਨਾਲ ਕਰਕੇ ਜਾਂ ਇਹ ਦੱਸ ਕੇ ਵੀ ਅਸੀਂ ਸੱਚੇ ਹਾਂ ਅਤੇ ਪਹਿਲੇ ਸਾਰੇ ਝੂਠੇ ਸੀ ਇਸ ਢੰਗ ਦੇ ਨਾਲ ਸੂਬੇ ਦੀ ਨਾ ਤਰੱਕੀ ਹੋ ਸਕਦੀ ਆ ਅਤੇ ਨਾ ਹੀ ਸੂਬਾ ਅੱਗੇ ਵੱਧ ਸਕਦਾ ਲੋੜ ਤਾਂ ਇਸ ਗੱਲ ਦੀ ਹੈ ਵੀ ਜਿਹੜੇ ਮਸਲੇ ਪੰਜਾਬ ਦੇ ਨੇ ਉਹਨਾਂ ਨੂੰ ਨਜਿੱਠਿਆ ਜਾਏ ਔਰ ਆਪੋਜੀਸ਼ਨ ਨਾਲ ਲੈ ਕੇ ਨਜਿੱਠਿਆ ਜਾਏ ਔਰ ਫਿਰ ਆਮ ਲੋਕਾਂ ਨੂੰ ਨਾਲ ਜੋੜ ਕੇ ਜਿਹੜਾ ਪ੍ਰਵਾਸ ਦਾ ਰੁਝਾਨ ਹੈ ਉਸ ਨੂੰ ਰੋਕਿਆ ਜਾਏ ਨਸ਼ਿਆਂ ਦੇ ਨੂੰ ਰੋਕਣ ਲਈ NGOs ਬਣੀਆਂ ਨੇ ਧਾਰਮਿਕ ਸੰਸਥਾਵਾਂ ਨੇ ਉਹਨਾਂ ਦੇ ਨਾਲ ਰਲ ਕੇ ਕੰਮ ਕੀਤਾ ਜਾਵੇ ਇਹਨੂੰ ਸਿਰਫ ਇੱਕ ਸਰਕਾਰੀ ਮੂਵਮੈਂਟ ਨਹੀਂ ਇਹਨੂੰ ਇੱਕ ਸਮਾਜਿਕ ਮੂਵਮੈਂਟ ਦੇ ਤੌਰ 'ਤੇ ਲਿਆ ਜਾਣਾ ਚਾਹੀਦਾ ਦੋਵੇਂ ਗੱਲਾਂ ਇਸ ਵੇਲੇ ਪੰਜਾਬ ਨੂੰ ਪਰੇਸ਼ਾਨ ਕਰ ਰਹੀਆਂ ਨੇ ਪ੍ਰਵਾਸ ਦੀ ਵੀ ਔਰ ਦੂਜੇ ਪਾਸੇ ਨਸ਼ੇ ਦੀ ਵੀ ਬਾਕੀ ਗੱਲਾਂ ਨੂੰ ਅਸੀਂ ਛੱਡ ਲਈਏ ਉਸ ਸਰਕਾਰ ਦੇ ਵੱਸ ਦੀਆਂ ਗੱਲਾਂ ਨੇ ਲਾਅ ਐਂਡ ਆਰਡਰ ਨੂੰ ਕਾਬੂ ਕਰਨਾ ਜਿਹੜਾ ਜਿਹੜੇ ਨਸ਼ਿਆਂ ਦੂਸਰੇ ਨੇ ਲੋਕ ਲੱਠ ਮਾਰ ਲੋਕ ਨੇ ਉਹਨਾਂ ਨੂੰ ਕਾਬੂ ਕਰਨਾ ਇਹ ਪੁਲਿਸ ਦਾ ਕੰਮ ਹੁੰਦਾ ਇਹ ਉਹ ਕਰ ਲੈਂਦੇ ਨੇ ਪਰ ਇੱਕ ਸਮਾਜਿਕ ਮੂਵਮੈਂਟ ਦੇ ਨਾਲ ਹੀ ਨਸ਼ਿਆਂ ਦੇ ਉੱਤੇ ਔਰ ਇੱਕ ਸਮਾਜਿਕ ਮੂਵਮੈਂਟ ਦੇ ਨਾਲ ਹੀ ਪ੍ਰਵਾਸ ਦੇ ਉੱਤੇ ਕਾਬੂ ਪਾਇਆ ਜਾ ਸਕਦਾ ਕਿਉਂਕਿ ਪ੍ਰਵਾਸ ਹੰਢਾਰ ਹੈ ਲੋਕਾਂ ਨੂੰ ਹੁਣ ਇਹ ਸਮਝ ਲੱਗਣੀ ਸ਼ੁਰੂ ਹੋ ਗਈ ਵੀ ਕਨੇਡਾ ਵਿੱਚ ਵੀ ਹਾਲਾਤ ਉਹ ਨਹੀਂ ਰਹੇ ਜਿਹੜੇ ਪਹਿਲਾਂ ਹੋਇਆ ਕਰਦੇ ਸਨ ਸਬਜ਼ ਬਾਗ ਦੂਰ ਦੇ ਟੋਲ ਸਾਹਮਣੇ ਵਾਲੀ ਗੱਲ ਉੱਥੇ ਵੀ ਹੋ ਗਈ ਹੈ ਸੋ ਇਹ ਸਾਰਾ ਕੁਝ ਵਿਚਾਰਨ ਦੀ ਲੋੜ ਹੈ ਕਿਉਂਕਿ ਹਰ ਘਰ ਦੇ ਵਿੱਚ ਹੁਣ ਇਹੀ ਗੱਲ ਤਾਂ ਤੁਰਦੀ ਹੈ ਵੀ ਪਾਸਪੋਰਟ ਜੇਬ 'ਚ ਵਿੱਚ ਹੋਵੇ ਚਲੋ ਦੇਸ਼ ਛੱਡੋ ਅਤੇ ਬਾਹਰ ਚਲੇ ਜਾਓ
ਇਹ ਗੱਲ ਰੋਕਣ ਲਈ ਸਮਾਜਿਕ ਤੌਰ ਤੇ ਸਾਨੂੰ ਕੋਈ ਮੂਵਮੈਂਟ ਚਲਾਉਣ ਦੀ ਲੋੜ ਹੈ, ਜਿਵੇਂ ਕਦੇ ਪਗੜੀ ਸੰਭਾਲ ਜੱਟਾਂ ਦੀ ਮੂਵਮੈਂਟ ਚੱਲੀ ਸੀ ਔਰ ਖੇਤੀ ਨਾਲ ਖੇਤਰ ਨਾਲ ਸੰਬੰਧਿਤ ਗੱਲਾਂ ਜਿਹੜੀਆਂ ਸਾਹਮਣੇ ਆਈਆਂ ਸੀ। ਇਸ ਵੇਲੇ ਵੀ ਨਸ਼ੇ ਨਾਲ ਸੰਬੰਧਿਤ ਕੁਝ ਇੱਕ ਲੋਕ, ਕੁਝ ਇੱਕ ਪੰਚਾਇਤਾਂ, ਕੁਝ ਇੱਕ ਐਨ ਜੀ ਓਜ਼, ਕੁਝ ਇੱਕ ਲੇਡੀਜ਼ ਦੀਆਂ ਜਥੇਬੰਦੀਆਂ ਇਸ ਮਾਮਲੇ ਤੇ ਅੱਗੇ ਆਈਆਂ ਨੇ ਔਰ ਉਹਨਾਂ ਨੇ ਆਪਣੇ ਆਪਣੇ ਪਿੰਡਾਂ ਦੇ ਵਿੱਚ ਪੂਰਾ ਤੌਰ ਤੇ ਨਾਕਾਬੰਦੀ ਕਰਕੇ ਨਸ਼ਿਆਂ ਦੇ ਲੋਕਾਂ ਨੂੰ ਤਾਂ ਰੋਕਿਆ ਹੀ ਆ, ਪਰ ਆਪਣੇ ਨੌਜਵਾਨਾਂ ਨੂੰ ਵੀ ਉੱਥੋਂ ਦੇ ਜਿਹੜੇ ਸਿਆਣੇ ਪੁਰਖ ਨੇ ਪਰਿਆ ਵਿੱਚ ਬੈਠ ਕੇ ਸਿੱਖਿਆ ਦਿੰਦੇ ਨੇ ਔਰ ਉਹਨਾਂ ਨੂੰ ਚੰਗੇ ਪਾਸੇ ਲਾਉਣ ਦਾ ਯਤਨ ਵੀ ਕਰ ਰਹੇ ਨੇ। ਜੀ ਭਲਾਈ ਸਾਹਿਬ, ਇੱਕ ਫਾਈਨਲ ਤੁਹਾਡੇ ਕੋਲੋਂ ਜਵਾਬ ਚਾਹਾਂਗਾ ਕਿ ਤੁਹਾਨੂੰ ਇਹ ਲੱਗਦਾ ਜਿੱਦਾਂ ਤੁਸੀਂ ਸਮਾਜਿਕ ਮੂਵਮੈਂਟ ਦੀ ਗੱਲ ਕੀਤੀ ਹੈ, ਕਿਉਂਕਿ ਕਰਪਸ਼ਨ, ਬੇਈਮਾਨੀ ਸਭ ਤਮਾਮ ਆਪਾਂ ਗੱਲਾਂ ਕਰ ਚੁੱਕੇ, ਤੁਸੀਂ ਸਮਾਜਿਕ ਮੂਵਮੈਂਟ ਦੀ ਗੱਲ ਕੀਤੀ ਯਾਨੀ ਮੌਸ ਮੂਵਮੈਂਟ, ਲੋਕਾਂ ਦੇ ਵੱਲੋਂ ਚਲਾਈ ਜਾਣ ਵਾਲੀ ਮੁਹਿੰਮ ਦੀ ਗੱਲ ਕੀਤੀ ਹੈ, ਤੁਹਾਨੂੰ ਲੱਗਦਾ ਕਿ ਪੰਜਾਬ ਦੇ ਲੋਕਾਂ ਨੂੰ, ਭਾਰਤ ਦੇ ਬਾਕੀ ਸਾਰੇ ਸੂਬਿਆਂ ਦੇ ਲੋਕਾਂ ਨੂੰ, ਪੂਰੇ ਭਾਰਤ ਦੇ ਲੋਕਾਂ ਨੂੰ, ਇੱਥੋਂ ਤੱਕ ਕਿ ਵਿਸ਼ਵ ਦੇ ਬਾਕੀ ਦੇਸ਼ਾਂ ਦੇ ਸਾਰੇ ਲੋਕਾਂ ਨੂੰ, ਪੂਰੇ ਵਿਸ਼ਵ ਦੇ ਆਮ ਲੋਕਾਂ ਨੂੰ ਮਿਲ ਕੇ ਸਾਰੀਆਂ ਸਮੱਸਿਆ ਨੂੰ ਹੱਲ ਕਰਨਾ ਚਾਹੀਦਾ, ਕਿਉਂਕਿ ਇਹ ਪੋਲੀਟੀਕਲ ਲੀਡਰਸ ਜਾਂ ਵੱਡੇ ਵੱਡੇ ਲੋਕਾਂ ਦੇ ਵੱਸ ਦੀ ਗੱਲ ਰਹਿ ਨਹੀਂ ਗਈ, ਇਹ ਹੁਣ ਆਮ ਲੋਕਾਂ ਨੂੰ ਹੀ ਅੱਗੇ ਆਉਣਾ ਪਊਗਾ, ਆਪਣੀਆਂ ਸਮੱਸਿਆਵਾਂ ਨੂੰ ਆਪ ਹੱਲ ਕਰਨਾ ਪਊ। ਮੈਂ ਪੂਰੇ ਵਿਸ਼ਵ ਦੀ ਗੱਲ ਕਰਦਾ ਪਿਆ ਭਲਾਈ ਸਾਹਿਬ। ਦੇਖੋ, ਵੈਸੇ ਵੀ ਜਿੱਥੇ ਜਿੱਥੇ ਵੀ ਕਦੇ ਵੱਡੀਆਂ ਕ੍ਰਾਂਤੀਆਂ ਹੋਈਆਂ ਨੇ ਉੱਥੇ ਬਹੁਤਾ ਪੋਲੀਟੀਕਲ ਲੋਕਾਂ ਦਾ ਲੈਣ ਦੇਣ ਨਹੀਂ ਹੋਇਆ, ਉੱਥੇ ਸਮਾਜਿਕ ਤੌਰ 'ਤੇ ਕ੍ਰਾਂਤੀਆਂ ਹੋਈਆਂ ਔਰ ਉਹਨਾਂ ਕ੍ਰਾਂਤੀਆਂ ਦੇ ਵਿੱਚੋਂ ਵੀ ਜਿਹੜੇ ਸਿਆਸੀ ਨੇਤਾ ਜਿਹੜੇ ਨੇ ਸਿਆਸੀ ਵਿੰਗ ਬਣੇ, ਸਮਾਜਿਕ ਤੌਰ 'ਤੇ ਉਹ ਅੱਗੇ ਆਏ ਔਰ ਸਮਾਜਿਕ ਸੰਸਥਾਵਾਂ ਦਾ ਕੁੰਡਾ ਜਿਹੜਾ ਹੈ ਉਹ ਸਿਆਸੀ ਲੋਕਾਂ ਦੇ ਉੱਤੇ ਜਿੱਥੇ ਜਿੱਥੇ ਰਿਹਾ ਉੱਥੇ ਉੱਥੇ ਹਾਲਾਤ ਜਿਹੜੇ ਨੇ ਸਖਾਵੇਂ ਹੁੰਦੇ ਰਹੇ। ਬਹੁਤ ਸਾਰੇ ਇਹੋ ਜਿਹੇ ਮੁਲਕ ਨੇ ਜਿਨ੍ਹਾਂ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਵੀ ਸਮਾਜਿਕ ਜਥੇਬੰਦੀਆਂ ਦਾ ਬਹੁਤ ਵੱਡਾ ਪ੍ਰਭਾਵ ਵੀ ਹੈ। ਮੈਂ ਦੇਖਦਾ ਹੁੰਦਾ ਵੀ ਜਦੋਂ UNO ਦੀ ਇਕੱਤਰਤਾ ਹੁੰਦੀ ਆ, ਯੂਨੈਸਕੋ ਦੀਆਂ ਇਕੱਤਰਤਾਵਾਂ ਹੁੰਦੀਆਂ ਨੇ ਆਪਣੇ ਅਮਰੀਕਾ ਦੇ ਵਿੱਚ, ਵਾਸ਼ਿੰਗਟਨ ਦੇ ਵਿੱਚ ਹੋਣ, ਨਿਊਯਾਰਕ ਦੇ ਵਿੱਚ ਹੋਣ, ਤੇ ਵਿਸ਼ਵ ਭਰ ਦੀਆਂ NGOs ਦੀਆਂ ਜਥੇਬੰਦੀਆਂ ਇੱਕ ਪਲੇਟਫਾਰਮ ਤੇ ਖੜੇ ਹੋ ਕੇ ਆਪਣੀਆਂ ਜਿਹੜੀਆਂ ਉਹਨਾਂ ਦੀਆਂ ਮੰਗਾਂ ਨੇ, ਲੋਕ ਹਿੱਤ ਵਾਲੀਆਂ ਮੰਗਾਂ ਨੇ, ਉਹ UNO ਦੀ ਜਨਰਲ ਬੋਡੀ ਦੇ ਵਿੱਚ ਜਾਂ UNO ਦੀ ਸੁਰੱਖਿਆ ਫੋਰਸ ਜਿਹੜੀਆਂ ਉਹਨਾਂ ਦੇ ਵਿੱਚ ਲਿਆਉਂਦੀਆਂ ਨੇ। ਸੋ ਮੇਰਾ ਕਹਿਣ ਦਾ ਭਾਵ ਇਹ ਹੈ ਵੀ ਜਦ ਤੱਕ NGO ਜਿਹੜੀਆਂ ਨੋਨ ਗੌਰਮੈਂਟ ਔਰਗੇਨਾਈਜੇਸ਼ਨਸ ਨੇ, ਜਿਹੜੀਆਂ ਲੋਕਾਂ ਦੇ ਮਸਲਿਆਂ ਦਾ ਹੱਲ ਕਰਨ ਲਈ ਚੰਗੀਆਂ ਜਾਣੀਆਂ ਜਾਂਦੀਆਂ ਨੇ, ਜਿਹਨਾਂ ਦੇ ਆਪਣੇ ਹਿੱਤ ਜਿਹੜੇ ਨੇ ਸਾਹਮਣੇ ਨਹੀਂ ਹੁੰਦੇ, ਨਾ ਉਹਨਾਂ ਨੇ ਪੋਲੀਟੀਕਲ ਤੌਰ 'ਤੇ ਕੁਝ ਗੇਨ ਕਰਨਾ ਹੁੰਦਾ, ਉਸ ਹਾਲਤ ਦੇ ਵਿੱਚ ਇਹ ਚੰਗੀ ਗੱਲ ਜਿਹੜੀ ਆ ਗਿਣੀ ਜਾ ਸਕਦੀ ਹੁੰਦੀ ਆ। ਔਰ ਮੈਂ ਸਮਝਦਾ ਵੀ ਪੰਜਾਬ ਨੇ ਤਾਂ ਕਰਕੇ ਵੀ ਦਿਖਾ ਦਿੱਤਾ, ਭਾਵਾਂ ਇਹ ਮੁੜ ਕੇ ਫਿਰ ਪੋਲੀਟੀਕਲ ਲੋਕਾਂ ਦੇ ਹੱਥ ਦੇ ਵਿੱਚ ਆ ਗਈ, ਇੱਕ ਮੂਵਮੈਂਟ ਚੱਲੀ ਕਿਸਾਨਾਂ ਦੀ ਜਿਹਦੇ ਨਾਲ ਸਾਰੇ ਲੋਕ ਜੁੜੇ, ਸਮਾਜਿਕ ਤੌਰ 'ਤੇ ਚੇਤੰਨ ਹੋਏ। ਪਰ ਵੱਡੀ ਪ੍ਰਾਪਤੀ ਦੇਖੋ ਕਿੱਡੀ ਹੋਈ ਵੀ ਜਿਹੜਾ ਪ੍ਰਧਾਨ ਮੰਤਰੀ ਕਦੇ ਕਿਸੇ ਅੱਗੇ ਲਿਫਣ ਨੂੰ ਤਿਆਰ ਨਹੀਂ ਸੀ, ਉਹਨੂੰ ਖੇਤੀ ਕਾਨੂੰਨ ਬੰਦ ਕਰਨੇ ਪਏ। ਇਹ NGOs ਦੀ ਕਰਾਮਾਤ ਸੀ, ਇਹ ਪੋਲੀਟੀਕਲ ਕੋਈ ਮੂਵਮੈਂਟ ਨਹੀਂ ਸੀ, ਪਰ ਅਖੀਰ ਦੇ ਵਿੱਚ ਜਦੋਂ ਪੋਲੀਟੀਕਲ ਇਹ ਗੱਲ ਜਿੱਤੀ ਗਈ ਤੇ ਉਹ ਜਿਹੜੀਆਂ ਜਥੇਬੰਦੀਆਂ ਮੁੜ ਕੇ ਫਿਰ ਆਪਣੇ ਪੋਲਟਿਕਸ ਕਰਨ ਲੱਗ ਪਈਆਂ, ਤੇ ਹੁਣ ਫਿਰ ਦੇਖੋ ਕਿੱਦਾਂ ਮੂਧੇ ਮੂੰਹਾਂ ਕੇ ਡਿੱਗੀਆਂ ਔਰ ਉਹਨਾਂ ਨੂੰ ਮੁੜ ਕੇ ਫਿਰ ਇਹ ਵੀ ਸੀ ਜਿਹੜੀ ਪੜ੍ਹਨੀ ਪੈ ਰਹੀ ਹੈ, ਕਿਉਂਕਿ ਸਿਆਸੀ ਲੋਕਾਂ ਦੇ ਹੱਥ ਦੇ ਵਿੱਚ ਆ ਕੇ ਉਹਨਾਂ ਨੇ ਬਹੁਤ ਕੁਝ ਗੁਆ ਲਿਆ ਤੇ MSP ਜਿਹੜੀ ਉਹਨਾਂ ਨੂੰ ਮਿਲਣੀ ਚਾਹੀਦੀ ਸੀ ਨਹੀਂ ਮਿਲੀ। ਮੇਰਾ ਕਹਿਣ ਦਾ ਭਾਵ ਆ ਵੀ ਜਦ ਤੱਕ ਲੋਕਾਂ ਨੂੰ ਤੁਸੀਂ ਸਮਾਜਿਕ ਤੌਰ 'ਤੇ ਚੇਤੰਨ ਨਹੀਂ ਕਰਦੇ, ਉਹਨਾਂ ਨੂੰ ਆਪਣੇ ਹੱਕਾਂ ਬਾਰੇ ਜਾਗਰੂਕ ਨਹੀਂ ਕਰਦੇ, ਉਦੋਂ ਤੱਕ ਤੇ ਸਿਆਸੀ ਲੋਕਾਂ ਨੂੰ ਪਾਸੇ ਰੱਖ ਕੇ ਸਿਆਸੀ ਚੇਤਨਤਾ ਤੇ ਸਿਆਸੀ ਨੇਤਾ ਇਹ ਦੋ ਵੱਖਰੀਆਂ ਗੱਲਾਂ ਨੇ। ਸਿਆਸੀ ਚੇਤਨਤਾ ਲੋਕਾਂ ਵਿੱਚ ਲਿਆਉਣੀ NGOs ਤੇ ਸਿਆਣੇ ਬੁੱਧੀਜੀਵੀ ਲੇਖਕਾਂ ਔਰ ਇਹਨਾਂ ਲੋਕਾਂ ਦਾ ਕੰਮ ਹੋਇਆ ਕਰਦਾ। ਇਹ ਸਿਆਸਤ ਨਾਲ ਜੁੜੇ ਜਿਹੜੇ ਲੀਡਰ ਜਿਹਨਾਂ ਦੇ ਮਨ ਵਿੱਚ ਇਹ ਹੁੰਦਾ ਵੀ ਅਸੀਂ ਤਾਂ ਪਾਵਰ ਕੈਪਚਰ ਕਰਨ ਤੋਂ ਬਾਅਦ ਮੁੜ ਕੇ ਫਿਰ ਹਾਕਮ ਧਿਰ ਦੇ ਵਿੱਚ ਬੈਠਣਾ ਹੈ, ਉਹ ਇਸ ਢੰਗ ਦੇ ਨਾਲ ਕੰਮ ਨਹੀਂ ਕਰ ਸਕਦੇ ਹੁੰਦੇ। ਤੇ ਇਸ ਵੇਲੇ ਲੋੜ ਹੈ ਉਹਨਾਂ ਲੋਕਾਂ ਦੀ ਜਿਹੜੇ ਸੱਚੀ ਮੁੱਚੀ ਲੋਕਾਂ ਦੀਆਂ ਤਕਲੀਫਾਂ, ਜਿਹਨਾਂ ਵਿੱਚ ਗਰੀਬੀ ਹੈ, ਭੁੱਖਮਰੀ ਹੈ, ਬੇਰੁਜ਼ਗਾਰੀ ਹੈ, ਨਸ਼ਾਖੋਰੀ ਹੈ, ਇਹਨਾਂ ਨੂੰ ਹੱਲ ਕਰਨ ਲਈ ਅੱਗੇ ਆਉਣ। ਜੀ ਭਲਾਈ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਥੈਂਕ ਯੂ ਸੋ ਮੱਚ, ਤੁਸੀਂ ਇਹਨਾਂ ਵਿਸ਼ਿਆਂ ਦੇ ਉੱਤੇ ਸਾਨੂੰ ਇਨਲਾਈਟਨ ਕੀਤਾ। ਹੋਰ ਵੀ ਐਕਟੀਵਿਟੀਜ਼ ਨੇ ਜਿਹਨਾਂ ਨੂੰ ਲੈ ਕੇ ਅਸੀਂ ਤੁਹਾਡੇ ਤੱਕ ਅਪਰੋਚ ਕਰਾਂਗੇ ਜਿਉਂ ਜਿਉਂ ਨਵੀਆਂ ਡਿਵੈਲਪਮੈਂਟਸ ਹੋਣਗੀਆਂ ਹਰ ਖੇਤਰ ਦੇ ਵਿੱਚ। ਥੈਂਕ ਯੂ ਸੋ ਮੱਚ ਭਲਾਈ ਸਾਹਿਬ।
अपने दर्शकों को गुजारिश करते हैं कि अपने विचार सानू इनबॉक्स करो, साडा चैनल पंजाब मेल यूएसए टीवी सबसक्राइब करो। सत श्री अकाल।